So now let us continue. Now this is my lecture number 3. So we were at this passage, it kills imagination, debt. So I hope you have understood this. Now let us proceed. It clogs and clutters up the mind. Yes, so clogs and clutters, the meaning ki hai, dekho. क्लॉग का मतलब ही की है जिस तरह के ब्लॉक होना फॉर एग्जाम्पल नाली का ब्लॉक होना किचन की नाली कई बार ब्लॉक हो जाती है ठीक है क्योंकि वो बहुत चीज़ा आ जाए फस जा सो ब्लॉक हो जाना आई विल बी रीडिंग आउट फ्रॉम द मीनिंग गिवन एट द बैक क्लॉग टू बिकम ब्लॉक्ड सो दैट एक्टिविटी और मूवमेंट इज नॉट पॉसिबल ब्लॉक हो जाना क्लटर का मतलब ही की है Clutter means unnecessary things. So, when your home is cluttered, it means it is filled with unnecessary things. Ami khlara jinu apa kehne. Usi tarah de naal, jado clutter jada hai ga, unna de mind de vich unnecessary things are stored because they go on watching the television. सो हुण इहनूं देखो उहनां दा जिहड़ा माइंड आ उह की हो जांदा कलॉग हो जांदा बंद हो जांदा ते क्लटर हो जांदा मतलब उहदे विच गैर जरूरी चीज़ां भर जांदियां इट मेक्स अ चाइल्ड सो डल एंड ब्लाइंड ही कैन नो लोंगर अंडरस्टैंड अ फैंटसी अ फेरी लैंड नाउ ही बिकम्स सो डल उहदी इमेजिनेशन खत्म ही हो जाती है उहदा थिंकिंग पावर खत्म हो जाती है कि वह फैंटसी का मतलब ही की है जिथे कि यू मे से एन इमेजिनरी टेल इदा की कहानी जिद के बिल्कुल जी काल्पनिक हो फैंटसी जी के इट टेक्स यू अवे फ्रॉम द वर्ल्ड ऑफ रियलिटी फैंटसी आप कहने जोड़े इदा दहानियाँ बच्चों वास्ते होंगे जिन्हों के बिल्कुल ही कोई जिन्हों आप कहने ना सच्चाई नहीं होंगी सो इस तरह के नाल फेरी लैंड की होंगे परियां परियां दा मुल्क सो परियां दी कहानियां वो बच्चे नहीं समझ पाते बिकॉज देयर इमेजिनेशन इज डेड हिज ब्रेन बिकम्स एज सॉफ्ट एज चीज़ सो बहुत नरम हो जाता उन्हों का ब्रेन इट मीनस कि वो काम ही नहीं कर पाता हिज ब्रेन बिकम्स एज सॉफ्ट एज चीज़ हिज पावर्स ऑफ थिंकिंग रस्ट एंड फ्रीज और जी सोचन समझ की जी ताकत हैगी है शक्ति है जी की हो जाती है उन्होंने जंगाल लग जाता है रस्ट हो जाती है और फ्रीज हो जाती है जम जाती है ही कैन नॉट थिंक ही ओनली सीज वो सिर्फ की करता बच्चा सिर्फ देख ही सकता है और देख ही जाता है स्क्रीन वाल एंड ही कैन नॉट थिंक नाउ नैक्सट पैसेज All right, you will cry. All right, you will say. But if we take the set away, what shall we do to entertain our darling children? So, फिर वो की कहंदा है कि तुसी की कहोगे कि सानू पता है कि टेलीविजन ये नुकसान करता है. But you will say, but if we take the set away, कि जैसे if we take the television set away, what shall we do to entertain our darling children? कि बच्चा दा मन भी तो बहलाना है. सो फिर उन्हों का असं मन कि बहलाइए साढ़े इन्ने प्यारे बच्चे आवर डार्लिंग चिल्ड्रन प्लीज़ एक्सप्लेन कि फिर तुम मैं पता है पेरेंट्स यही कहे वील आंसर दिस बाय आसकिंग यू सो कहते कि असी सीधा जवाब नहीं देवे वील पुट अ क्वेश्चन टू यू एंड इन दैट क्वेश्चन यू विल गैट एन आंसर सो देखो इन वील आंसर दिस बाय आसकिंग यू वट यूज द डार्लिंग वंस टू डू वट यूज द डार्लिंग वंस टू डू मीनस वट दे यूज टू डू इन द पास्ट कि तुसी असी तुहानूं पुछांगे कि वो पास्ट विच की करिया करदे सी वट दे यूज्ड टू डू कि पास्ट विच वी तां बच्चे मन लगांदे सीगे किद्दां लगांदे सीगे हाउ यूज्ड दे कीप देमसेल्व्स कंटेंटेड बिफोर दिस मॉन्स्टर वॉज इनवेंटेड सो इत्थे वो टैलीविजन नूं ही इज़ कंपेयरिंग टैलीविजन टू अ मॉन्स्टर एक राक्षस नाल एक दैंत दे नाल कंपेयर कर रहे कि इहदी खोज जदों दी इहदी इहदा आविष्कार होया टैलीविजन दा उस तों पहलां ਵੀ ਤਾਂ ਬੱਚੇ ਆਪਣੇ ਆਪ ਨੂੰ ਸੰਤੁਸ਼ਟ ਰੱਖਦੇ ਸੀ ਬਿਜ਼ੀ ਰੱਖਦੇ ਸੀ ਕਿੱਦਾਂ ਰੱਖਦੇ ਸੀ ਸੋ ਕਹਿੰਦਾ ਕਿ ਮੈਂ ਪੇਰੈਂਟਸ ਨੂੰ ਇਹ ਪੁੱਛਣਾ ਚਾਹਾਂਗਾ ਹੈਵ ਯੂ ਫੋਗੋਟਨ ਡੋਂਟ ਯੂ ਨੋ ਸੋ ਕਹਿੰਦਾ ਕਿ ਤੁਸੀਂ ਕੀ ਭੁੱਲ ਗਏ ਹੋ ਕਿ ਬੱਚੇ ਪਹਿਲਾਂ ਕੀ ਕਰਿਆ ਕਰਦੇ ਸੀ ਉਹ ਟੈਲੀਵਿਜ਼ਨ ਨਹੀਂ ਹੁੰਦਾ ਸੀ ਡੋਂਟ ਯੂ ਨੋ ਵਿਲ ਸੇ ਇਟ ਵੈਰੀ ਲਾਊਡ ਐਂਡ ਸਲੋ ਦੇ ਯੂਸ ਟੂ ਰੀਡ ਸੋ ਕਹਿੰਦਾ ਫਿਰ ਅਸੀਂ ਕੀ ਤੁਹਾਨੂੰ ਦੱਸਾਂਗੇ ਤੁਹਾਨੂੰ ਕੀ ਯਾਦ ਕਰਵਾਵਾਂਗੇ ਕਿ ਬੱਚੇ ਕੀ ਕਰਿਆ ਕਰਦੇ ਸੀ ਪੜ੍ਹਿਆ ਕਰਦੇ ਸੀ
They would read and read and read and read and then proceed to read some more. ਕਿ ਉਦੋਂ ਕੀ ਕਰਦੇ ਸੀਗੇ ਬੱਚੇ? They would read and read and read and read, ਪੜ੍ਹੀ ਜਾਂਦੇ ਸੀਗੇ ਔਰ ਫਿਰ ਹੋਰ ਪੜ੍ਹਦੇ ਸੀ. Great Scott Gadzooks, one half their lives was reading books. So ਕੀ ਕਹਿੰਦਾ ਕਿ ਉਦੋਂ Great Scott, again ਜਿਸ ਆਪਾਂ ਕਹਿੰਦੇ ਹਾਂ Great God, an expression of you may say an expression of surprise, an expression of amazement, ਜਿੱਦਾਂ ਆਪਾਂ ਕਹਿੰਦੇ ਹਾਂ Great God. And Gadzooks, ਇਹਦਾ ਵੀ ਮਤਲਬ ਇਹੀ ਹੈ ਕਿ one half, so Gadzooks basically is it's God's hooks. ਸੋ ਇੱਕ ਜਿਸ ਆਪਾਂ by God ਕਹਿੰਦੇ ਹਾਂ God's hooks ਕੀ ਹੈਗੀਆਂ ਜਿਹੜੀਆਂ ਕਿ ਜਿਹੜੇ ਕ੍ਰੋਸ ਦੇ ਨਾਲ, ਜਿਹੜੀ ਸਲੀਬ ਦੇ ਨਾਲ ਜੀਸਸ ਕ੍ਰਾਈਸਟ ਨੂੰ ਟੰਗਿਆ ਗਿਆ ਸੀਗਾ, ਜਿੱਥੇ ਉਹਨਾਂ ਦੀ ਮੌਤ ਹੋਈ ਸੀ ਉੱਥੇ ਉਹਨਾਂ ਨੂੰ ਕਿੱਲ ਲਗਾ ਕੇ ਟੰਗਿਆ ਗਿਆ ਸੀ. ਸੋ ਇਹ ਉਹੀ ਵਾਲੇ ਹੁੱਕਸ ਹੈਗੇ ਆ, ਗੋਡਸ ਹੁੱਕਸ. ਉਹਨੂੰ ਉਹਨੇ ਕੀ ਕਿਹਾ? ਗੈਡਸ ਹੁੱਕਸ. ਐਨੀ ਹਾਓ ਦੇਖੋ ਇਹਨੂੰ ਹੁਣ. ਸੋ ਤੁਸੀਂ ਕੀ ਕਹੋਗੇ? ਅਸੀਂ ਕੀ ਕਹਾਂਗੇ? ਗ੍ਰੇਟ ਸਕੋਟ ਗੈਡਸ ਹੁੱਕਸ, ਕਿ ਉਹ ਪੜ੍ਹਿਆ ਕਰਦੇ ਸੀ. ਵਨ ਹਾਫ ਦੇਅਰ ਲਾਈਵਸ ਵਾਜ਼ ਰੀਡਿੰਗ ਬੁੱਕਸ, ਕਿ ਉਹ ਤਾਂ ਤਕਰੀਬਨ ਅੱਧਾ ਜੀਵਨ ਹੀ ਹਰ ਕੋਈ ਪੜ੍ਹਿਆ ਹੀ ਕਰਦਾ ਸੀ. ਦ ਨਰਸਰੀ ਸ਼ੈਲਵਸ ਹੈਲਡ ਬੁੱਕਸ ਗੈਲੋਰ. ਗੈਲੋਰ ਦਾ ਮਤਲਬ ਵੀ ਕੀ ਹੈ? ਕਾਫੀ ਜ਼ਿਆਦਾ, ਇਨ ਪਲੈਂਟੀ. ਕਿ ਉਦੋਂ ਉਹਨਾਂ ਦੇ ਜਿਹੜੀ ਰੂਮਸ ਹੁੰਦੇ ਸੀ ਉਹਦੇ ਵਿੱਚ ਸ਼ੈਲਵਸ ਦੇ ਉੱਪਰ ਕੀ ਪਈਆਂ ਹੁੰਦੀਆਂ ਸੀ? ਬੁੱਕਸ ਹੀ ਬੁੱਕਸ ਪਈਆਂ ਹੁੰਦੀਆਂ ਸੀ ਵੱਡੀ ਗਿਣਤੀ ਦੇ ਵਿੱਚ. ਦ ਨਰਸਰੀ ਵਨ ਹਾਫ ਦੇ ਲਾਈਵਸ ਵਾਜ਼ ਰੀਡਿੰਗ ਬੁੱਕਸ. ਦ ਨਰਸਰੀ ਸ਼ੈਲਵਸ ਹੈਲਡ ਬੁੱਕਸ ਗੈਲੋਰ, ਕਿ ਜਿਹੜੇ ਖਾਨੇ ਹੁੰਦੇ ਸੀ ਉਹਨਾਂ ਦੇ ਸ਼ੈਲਵਸ ਜਿਹੜੇ ਹੁੰਦੇ ਸੀ ਉਹਨਾਂ ਵਿੱਚ ਕਿਤਾਬਾਂ ਹੀ ਕਿਤਾਬਾਂ ਹੁੰਦੀਆਂ ਸੀ. ਬੁੱਕਸ ਕਲਟਰਡ ਅਪ ਦ ਨਰਸਰੀ ਫਲੋਰ. ਸੋ ਉਸ ਵੇਲੇ ਜਿਹੜੀਆਂ ਕਿਤਾਬਾਂ ਸੀਗੀਆਂ ਉਹ ਉਹਨਾਂ ਦੇ ਕਮਰਿਆਂ ਦੇ ਵਿੱਚ, ਜਿੱਥੇ ਬੱਚੇ, ਜਿਹੜਾ ਬੱਚੇ ਦਾ ਰੂਮ ਹੈ ਉਹਨੂੰ ਕੀ ਕਹਿੰਦੇ? ਨਰਸਰੀ. ਸੋ ਉੱਥੇ ਕਿਤਾਬਾਂ ਹੀ ਕਿਤਾਬਾਂ ਹੁੰਦੀਆਂ ਸੀ ਫਲੋਰ ਦੇ ਉੱਪਰ. ਐਂਡ ਇਨ ਦ ਬੈਡਰੂਮ ਬਾਏ ਦ ਬੈੱਡ ਮੋਰ ਬੁੱਕਸ ਵਰ ਵੇਟਿੰਗ ਟੂ ਬੀ ਰੈਡ. ਸੋ ਬੱਚਿਆਂ ਦੀਆਂ ਬੈੱਡਰੂਮ ਦੇ ਵਿੱਚ ਉਹਨਾਂ ਦੇ ਕਿਤਾਬਾਂ ਬੈੱਡ ਸਾਈਡ 'ਤੇ ਵੀ ਕੀ ਪਈਆਂ ਹੁੰਦੀਆਂ ਸੀ? ਬੁੱਕਸ ਹੀ ਬੁੱਕਸ ਹੁੰਦੀਆਂ ਸੀ. ਸੱਚ ਵੰਡਰਸ ਫਾਈਨ ਫੈਂਟਾਸਟਿਕ ਟੇਲਸ. ਟੇਲਸ ਕੀ ਹੁੰਦੀਆਂ? ਸਟੋਰੀਜ਼. ਸੋ ਇੰਨੀਆਂ ਜ਼ਬਰਦਸਤ ਬਿਊਟੀਫੁਲ ਕਹਾਣੀਆਂ ਹੁੰਦੀਆਂ ਸੀ. ਐਂਡ ਦੇ ਵਰ ਫੈਂਟਾਸਟਿਕ. ਫੈਂਟਾਸਟਿਕ ਅਗੇਨ ਮੀਨਸ ਅਵੇ ਫਰੋਮ ਰਿਐਲਿਟੀ, ਜਿਹੜੀ ਕਿ ਜਿਸ ਤਰ੍ਹਾਂ ਪਰੀਆਂ ਦੀਆਂ ਕਹਾਣੀਆਂ. ਆਫ ਡਰੈਗਨਸ, ਜਿਪਸੀਸ, ਕੁਈਨਸ ਐਂਡ ਵੇਲਸ. ਸੋ ਡਰੈਗਨਸ ਨਾਲ ਭਰੀਆਂ ਹੁੰਦੀਆਂ ਸੀ. ਸੋ ਡਰੈਗਨਸ ਅਗੇਨ ਇਜ਼ ਅ ਮਿਥੀਕਲ ਕਰੈਕਟਰ, ਇੱਕ ਇਮੈਜੀਨਰੀ ਕਰੈਕਟਰ ਹੈ ਜਿਹੜਾ ਕਿ ਕਿਹਦੇ ਵਰਗਾ ਹੁੰਦਾ? ਵੱਡੀ ਸਾਰੀ ਲਿਜ਼ਰਡ ਵਰਗਾ ਹੁੰਦਾ, ਰੈਪਟਾਈਲ ਹੁੰਦਾ. ਉਹਦੇ ਕੀ ਦਿਖਾਇਆ ਜਾਂਦਾ? ਇਮੈਜੀਨਰੀ ਕਰੈਕਟਰ ਹੈ, ਇਹਦੇ ਮੂੰਹ 'ਚੋਂ ਅੱਗ ਨਿਕਲਦੀ ਹੈ. ਸੋ ਨਾ ਫਾਈਨ ਫੈਂਟਾਸਟਿਕ ਟੇਲਸ ਆਫ ਡਰੈਗਨਸ, ਜਿਪਸੀਸ, ਕੁਈਨਸ ਐਂਡ ਵੇਲਸ. ਸੋ ਡਰੈਗਨਸ ਵੀ ਹੈਡ ਡਿਸਕਸਡ, ਜਿਪਸੀਸ ਦ ਹੋਮਲੈਸ ਬੌਂਡਰਸ, ਜਿਹੜੇ ਖਾਨਾ ਬਦੋਸ਼ ਲੋਕ ਹੁੰਦੇ ਹੈ. ਸੋ ਸਟੋਰੀਜ਼ ਉਹਨਾਂ ਦੇ ਬਾਰੇ. ਕੁਈਨਸ ਐਂਡ ਵੇਲਸ. ਸੋ ਵੇਲ ਇਜ਼ ਅ ਸੀ ਕ੍ਰੀਚਰ ਐਜ਼ ਯੂ ਆਲ ਨੋ, ਕੁਈਨਸ ਆਲਸੋ ਯੂ ਨੋ, ਐਂਡ ਟ੍ਰੈਸ਼ਰ ਆਈਲਸ. ਸੋ ਟ੍ਰੈਸ਼ਰ ਆਈਲਸ ਮੀਨਸ ਕਿ ਜਿੱਥੇ ਉਹ ਵਾਲੇ ਆਈਲੈਂਡਸ ਜਿੱਥੇ ਕਿ ਖਜ਼ਾਨੇ ਮਿਲਦੇ ਆ ਉਹਨਾਂ ਬਾਰੇ ਸਟੋਰੀਜ਼. ਐਂਡ ਡਿਸਟੈਂਟ ਸ਼ੋਰਸ. ਡਿਸਟੈਂਟ ਸ਼ੋਰਸ ਮੀਨਸ ਦੂਰ ਦੇ, ਦੂਰ ਦੀਆਂ ਜਗ੍ਹਾ, ਦੂਰ ਦੇ ਕਿਨਾਰੇ, ਸਮੁੰਦਰੀ ਕਿਨਾਰੇ. ਐਂਡ ਡਿਸਟੈਂਟ ਸ਼ੋਰਸ ਵੇਅਰ ਸਮਗਲਰਸ ਰੋਡ ਵਿਦ ਮਫਲਡ ਓਰਸ. ਸੋ ਇੱਦਾਂ ਦੀਆਂ ਸਟੋਰੀਜ਼ ਜਿਹਨਾਂ ਵਿੱਚ ਕੀ ਹੁੰਦਾ ਸੀ, ਜਿਹਨਾਂ ਵਿੱਚ ਕਿ ਕੀ ਦਿਖਾਇਆ ਜਾਂਦਾ ਸੀ ਕਿ ਦੇਰ ਆਰ ਸਮਗਲਰਸ ਐਂਡ ਦੇ ਕਮ ਟੂ ਦ ਸੀ ਸ਼ੋਰ, ਦੇ ਰੀਚ ਦ ਸੀ ਸ਼ੋਰ ਬਾਏ ਰੋਇੰਗ ਵਿਦ ਮਫਲਡ ਓਰਸ. ਜਿਹਨਾਂ ਨੇ ਕਿ ਕੀ ਕੀਤਾ ਹੁੰਦਾ ਸੀਗਾ, ਦੇ ਹੈਡ ਟਾਈਡ ਅ ਕਲੋਥ ਅਰਾਊਂਡ ਦੇਅਰ ਓਰਸ. ਓਰਸ ਕੀ ਹੁੰਦੇ? ਚੱਪੂ. ਸੋ ਕਿਉਂਕਿ ਜਿਹੜੇ ਸਮਗਲਰਸ ਹੈਗੇ ਆ, ਤੁਸੀਂ ਵੀ ਸਟੋਰੀਜ਼ ਪੜ੍ਹੀਆਂ ਹੋਣੀਆਂ, ਦੇ ਜਨਰਲੀ ਡੂ ਦੇਅਰ ਵਰਕ ਐਟ ਦ ਟਾਈਮ ਆਫ ਨਾਈਟ. ਸੋ ਉਸ ਵੇਲੇ ਤਾਂ ਕਿ ਰਾਤ ਨੂੰ ਆਉਂਦੇ ਹੈ ਔਰ ਸਮਗਲਿੰਗ ਦਾ ਸਮਾਨ ਦੇ ਕੇ ਜਾਂਦੇ ਹੈ. ਐਂਡ ਦੇ ਟੇਕ ਅਵੇ ਦ ਸਮਗਲ ਥਿੰਗਸ ਆਲਸੋ. ਸੋ ਦੇ ਡੂ ਦੇਅਰ ਵਰਕ ਡਿਊਰਿੰਗ ਦ ਨਾਈਟ. ਸੋ ਰਾਤ ਨੂੰ ਤਾਂ ਕਿ ਲੋਕਾਂ ਨੂੰ ਪਤਾ ਨਾ ਲੱਗੇ ਤਾਂ ਉਹਨਾਂ ਨੇ ਕੀ ਕੀਤਾ ਹੁੰਦਾ? ਦੇ ਕਮ ਵੈਰੀ ਨੋਇਸਲੈਸਲੀ ਐਂਡ ਵਿਦ ਦੇਅਰ ਓਰਸ.
with their oars muffled. ਕਿ ਹੌਲੀ ਜਿੱਦਾਂ ਦੱਬੇ ਪਾਓ ਆਉਂਦੇ ਹੈ, ਚੱਪੂ ਵੀ ਜਦੋਂ ਚਲਾਉਂਦੇ ਹੈ ਤਾਂ ਦੇ ਟੇਕ ਕੇਅਰ ਨੋਟ ਟੂ ਕ੍ਰੀਏਟ ਅ ਨੋਇਜ਼. ਸੋ ਰੋਡ ਦਾ ਮਤਲਬ ਹੀ ਕੀ ਹੈ, ਚੱਪੂਆਂ ਦੇ ਨਾਲ ਕਿਸ਼ਤੀ ਨੂੰ ਚਲਾਉਣਾ. ਸੋ ਕਹਿੰਦਾ ਕਿ ਉਹ ਵਾਲੀਆਂ ਕਹਾਣੀਆਂ. ਐਂਡ ਪਾਇਰੇਟਸ ਵੀਅਰਿੰਗ ਪਰਪਲ ਪੈਂਟਸ. ਸੋ ਪਾਇਰੇਟਸ ਕੌਣ ਹੁੰਦੇ ਆ, ਜਿਹੜੇ ਸਮੁੰਦਰੀ ਡਾਕੂ ਹੁੰਦੇ ਆ. ਸੋ ਪਾਇਰੇਟਸ ਦੀਆਂ ਕਹਾਣੀਆਂ ਜਿਨ੍ਹਾਂ ਵਿੱਚ ਕਿ ਦੇ ਆਰ ਵੀਅਰਿੰਗ ਆਊਟਰੇਜੀਅਸ ਕਲਰਸ, ਅਜੀਬੋ ਗਰੀਬ ਰੰਗ ਪਾਏ ਹੁੰਦੇ ਆ, ਪਰਪਲ ਪੈਂਟਸ, ਜਾਮਨੀ ਪੈਂਟਸ. ਐਂਡ ਸੇਲਿੰਗ ਸ਼ਿਪਸ ਐਂਡ ਐਲੀਫੈਂਟਸ, ਇਹਨਾਂ ਦੀਆਂ ਕਹਾਣੀਆਂ. ਐਂਡ ਕੈਨੀਬਲਸ ਕਰਾਊਚਿੰਗ ਰਾਊਂਡ ਦ ਪੋਟ. ਔਰ ਕੈਨੀਬਲਸ ਕੌਣ ਹੁੰਦੇ ਬੇਟਾ, ਜਿਹੜੇ ਕਿ ਕੀ ਕਰਦੇ, ਜਿਹੜੇ ਕਿ ਮਨੁੱਖ ਦਾ ਮਾਸ ਵੀ ਖਾ ਜਾਂਦੇ ਆ. ਐਂਡ ਕੈਨੀਬਲਸ ਕਰਾਊਚਿੰਗ ਰਾਊਂਡ ਦ ਪੋਟ stirring away at something hot. So these stories which had cannibals also, ajeebo gareeb kahaniyan jehde ki oh sare ghera pa ke baithe hai kide around ik jide vich ke oh wala vadda sara patila jide vich ke kuch pak reha hai. So oddan diyan kahaniyan stirring away at something hot, matlab oh bar bar karchi nal onu stir kar reha hai. It smells so good, what can it be? And you also wonder ਕਿ ਜਦੋਂ ਬੱਚੇ ਉਹ ਕਹਾਣੀਆਂ ਪੜ੍ਹ ਰਹੇ ਹੁੰਦੇ ਆ, ਕੀ ਸੋਚਦੇ ਆ ਕਿ ਉਹਨਾਂ ਨੂੰ ਵੀ ਇੱਦਾਂ ਲੱਗਦਾ ਐਜ਼ ਇਫ ਦੇ ਆਰ ਸਮੈਲਿੰਗ ਦੈਟ ਥਿੰਗ. ਵਾਈ ਡੂ ਦੇ ਫੀਲ ਲਾਈਕ ਦੈਟ? ਬਿਕੋਜ਼ ਦੇਅਰ ਇਮੈਜੀਨੇਸ਼ਨ ਬਿਕਮਸ ਵੈਰੀ ਸਟਰੋਂਗ. ਕਿ ਉਹਨਾਂ ਨੂੰ ਲੱਗਣ ਲੱਗ ਪੈਂਦਾ ਕਿ ਵਾਕਈ ਉਸ ਚੀਜ਼ ਦੀ ਸਮੈਲ ਆ ਰਹੀ ਹੈ. ਐਂਡ ਦੇ ਆਰ ਆਲਸੋ ਕਿਊਰੀਅਸ ਟੂ ਨੋ ਵਾਟ ਇਜ਼ ਕੁਕਿੰਗ ਦੇਅਰ ਇਨ ਦਾ ਪੋਟ. ਇਟ ਸਮੈਲ ਸੋ ਗੁੱਡ, ਵਾਟ ਕੈਨ ਇਟ ਬੀ? ਗੁੱਡ ਗ੍ਰੇਸ਼ੀਅਸ, ਇਟਸ ਪੈਨੀਲੋਪੀ. ਸੋ ਫਿਰ ਉਹਨਾਂ ਨੂੰ ਕੀ ਪਤਾ ਲੱਗਦਾ ਜਦੋਂ ਬਾਅਦ 'ਚ ਦੱਸਿਆ ਜਾਂਦਾ ਕਹਾਣੀ ਦੇ ਵਿੱਚ ਕਿ ਉਹਦੇ ਵਿੱਚ ਕਿਹੜਾ ਪੰਛੀ ਪੱਕ ਰਿਹਾ ਹੈਗਾ? ਪੈਨੀਲੋਪੀ. ਸੋ ਪੈਨੀਲੋਪੀ ਇਜ਼ ਦਾ ਨੇਮ ਆਫ ਅ ਬਰਡ ਵਿਚ ਇਜ਼ ਲਾਈਕ ਟਰਕੀ, ਜਿਹਨੂੰ ਕਿ ਕ੍ਰਿਸਚਨਸ ਜਿਹੜੇ ਆ ਪਕਾ ਕੇ ਖਾਂਦੇ ਖਾਸ ਤੌਰ 'ਤੇ ਐਟ ਦ ਟਾਈਮ ਆਫ ਕ੍ਰਿਸਮਿਸ. ਸੋ ਰਿਵਾਜ਼ ਮੰਨਿਆ ਜਾਂਦਾ ਟਰਕੀ ਨੂੰ ਖਾਣਾ. ਸੋ ਪੈਨੀਲੋਪੀ ਇਜ਼ ਅ ਸਿਮਿਲਰ ਬਰਡ. ਸੋ ਨਾਓ ਲੈਟਸ move on to the next paragraph. The younger ones had Beatrix Potter. So jede eh ta vadde bacche hai jede ke samundri daakuan bare padde hai, smugglers bare padde hai. Aur ki kehnda hai ke oh unna nu yaad karwa rahe parents nu ke odon purane jede purane zamane de vich jede chote bacche hunde si oh fir ki padde hunde si, they used to read stories by Beatrix Potter. So Beatrix Potter is the name of a British writer who wrote for children and who wrote animal stories. So ਉਹਦੀਆਂ ਕਹਾਣੀਆਂ ਦੇ ਵਿੱਚ ਜਿਹੜੇ ਜਾਨਵਰ ਹੁੰਦੇ ਸੀ, ਦੇ ਵਰ ਦ ਮੇਨ ਕਰੈਕਟਰਸ. ਔਰ ਜਾਨਵਰ ਵੀ ਕਿੱਦਾਂ ਦੇ ਹੁੰਦੇ ਸੀ, ਪੈਂਟ ਪਾਈ ਹੋਈ ਹੈ, ਸਿੱਧੇ ਤੁਰ ਰਹੇ ਆ, ਖਰਗੋਸ਼, ਚੂਹੇ, ਐਨਕਾਂ ਲਗਾਈਆਂ ਹੋਈਆਂ. ਸੋ ਸ਼ੀ ਰੋਟ ਵੈਰੀ ਡਿਲਾਈਟਫੁਲ ਟੇਲਸ. ਦ ਯੰਗਰ ਵਨਸ ਹੈਡ ਬੀਐਟ੍ਰਿਕਸ ਪੋਟਰ. ਸੋ ਆਈ ਵਿਲ ਬੀ ਆਲਸੋ ਪੋਸਟਿੰਗ ਅ ਸਨੈਪਸ਼ੋਟ ਆਫ ਬੀਐਟ੍ਰਿਕਸ ਪੋਟਰ. The younger ones had Beatrix Potter with Mr. Todd the Dirty Rotter. So ohde vich ik character jis tarah ke ohdiyan kahaniyan de vich Mr. Todd jehda ki bahut kharab character hai, and Squirrel Nutkin. So ik gilhari jida naam ki hai Nutkin. Pigling Bland, again pigling is the small pig jehda suar da bachcha hai, to jida naam ehde vich ki hai ga Bland ohdiyan kahaniyan vich. And Mrs. Tiggy Winkle, and just how the camel got his hump and how the monkey lost his rump. So fir is to ilawa hor jehdiyan sirf bacche Beatrix Potter hi nahi padde sige, they also read the folk tales. Lok kathaan padde se jinna vich ke kidda hunda siga, just how the camel got his hump. So hump ki hunda, jehde ohdi pith de upar jehda ik ubhriya hoya part hai, the protruded part of the camel's back, ਉੱਚਾ ਜਿਹਾ ਉੱਠਿਆ ਜਿਹੜਾ ਹੁੰਦਾ, ਦੈਟ ਇਜ਼ ਦਾ ਹੰਪ. ਕਿ ਇੱਦਾਂ ਦੀਆਂ ਕਹਾਣੀਆਂ ਜਿਹਦੇ ਵਿੱਚ ਕਿ ਉਹਨਾਂ ਨੂੰ ਕੀ ਦੱਸਿਆ ਜਾਂਦਾ ਸੀਗਾ ਕਿ ਕਿਸ ਤਰ੍ਹਾਂ ਜਿਹੜਾ ਊਂਠ ਹੈ ਉਹਦੇ ਉੱਪਰ ਹੰਪ ਕਿੱਦਾਂ ਆਇਆ. ਹਾਓ ਦਾ ਮੰਕੀ ਲੋਸਟ ਇਜ਼ ਰੰਪ. ਸੋ ਰੰਪ ਕੀ ਹੈਗਾ? ਰੰਪ ਇਜ਼ ਦਾ ਬੈਕ ਸਾਈਡ ਆਫ ਦਾ ਐਨੀਮਲ. ਸੋ ਐਂਡ ਮਿਸਟਰ ਟੋਡ, ਇਹ ਕਹਾਣੀਆਂ ਪੜ੍ਹਦੇ ਹੁੰਦੇ ਸੀ ਟੋਡ ਦੇ ਬਾਰੇ. ਐਂਡ ਬਲੈਸ ਮਾਈ ਸੋਲ, ਦੇਅਰ ਇਜ਼ ਮਿਸਟਰ ਰੈਟ ਐਂਡ ਮਿਸਟਰ ਮੋਲ. ਸੋ ਇੱਦਾਂ ਦੀਆਂ ਕਹਾਣੀਆਂ ਵੀ ਬੱਚੇ ਪੜ੍ਹਿਆ ਕਰਦੇ ਸੀ, ਜਿਨ੍ਹਾਂ ਵਿੱਚ ਕਿ ਮਿਸਟਰ ਰੈਟ ਹੁੰਦਾ ਸੀ ਐਂਡ ਮਿਸਟਰ ਮੋਲ. ਮੋਲ ਇਜ਼ ਆਲਸੋ ਐਨ ਅੰਡਰਗਰਾਊਂਡ ਐਨੀਮਲ ਦੈਟ ਇਜ਼ ਆਲਮੋਸਟ ਬਲਾਈਂਡ, ਇਹਨੂੰ ਬਹੁਤ ਘੱਟ ਦਿਖਦਾ. ਸੋ ਇਹ ਵੀ ਚੂਹੇ ਵਾਂਗਰ ਬਿੱਲਾਂ ਵਿੱਚ ਰਹਿੰਦਾ ਮਿਸਟਰ ਮੋਲ.
ਸੋ ਇੱਦਾਂ ਦੀਆਂ ਕਹਾਣੀਆਂ ਬੱਚੇ ਪੜ੍ਹਿਆ ਕਰਦੇ ਸੀ ਉਹ ਬੁੱਕਸ ਵਟ ਬੁੱਕਸ ਦੇ ਯੂਜ਼ ਟੂ ਨੋ ਸੋ ਫਿਰ ਉਹ ਕੀ ਕਹਿੰਦਾ ਕਿ ਕਿੰਨੇ ਕਿਤਾਬਾਂ ਬੱਚਿਆਂ ਨੂੰ ਪਤਾ ਸੀਗੀਆਂ ਉਹਨਾਂ ਨੂੰ ਪੜ੍ਹੀਆਂ ਹੋਈਆਂ ਸੀ ਦੋਜ਼ ਚਿਲਡਰਨ ਲਿਵਿੰਗ ਲੌਂਗ ਐਗੋ ਸੋ ਬਹੁਤ ਸਮੇਂ ਪਹਿਲਾਂ ਜਿਹੜੇ ਬੱਚੇ ਸੀਗੇ ਉਹ ਕੀ ਪੜ੍ਹਿਆ ਕਰਦੇ ਸੀ ਦੇ ਯੂਜ਼ ਟੂ ਰੀਡ ਬੁੱਕਸ ਸੋ ਪਲੀਜ਼ ਓ ਪਲੀਜ਼ ਵੀ ਬੈਗ ਵੀ ਪ੍ਰੇ ਗੋ ਥਰੋ ਯੋਰ ਟੀ ਵੀ ਸੈੱਟ ਅਵੇ ਸੋ ਇਸ ਕਰਕੇ ਪਲੀਜ਼ ਪੇਰੈਂਟਸ ਨੂੰ ਕੀ ਰਿਕੁਐਸਟ ਹੈ ਕਿ ਆਪਣਾ ਟੀ ਵੀ ਸੈੱਟ ਸੁੱਟ ਦਿਉ ਐਂਡ ਇਨ ਇਟਸ ਪਲੇਸ ਯੂ ਕੈਨ ਇੰਸਟਾਲ ਅ ਲਵਲੀ ਬੁੱਕ ਸ਼ੈਲਫ ਔਨ ਦ ਵਾਲ ਉਹਦੀ ਜਗ੍ਹਾ ਇੱਕ ਕੀ ਲਗਾ ਦਿਉ ਇੱਕ ਸ਼ੈਲਫ ਲਗਾ ਦਿਉ ਬੱਚਿਆਂ ਦੇ ਕਮਰੇ 'ਚ ਜਿਹਦੇ ਵਿੱਚ ਕੀ ਪਈਆਂ ਹੋਣ ਕਿਤਾਬਾਂ ਦੈਨ ਫਿਲ ਦ ਸ਼ੈਲਫਸ ਵਿਦ ਲੋਟਸ ਆਫ ਬੁੱਕਸ ਇਗਨੋਰਿੰਗ ਆਲ ਦ ਡਰਟੀ ਲੁੱਕਸ ਇਗਨੋਰਿੰਗ ਦਾ ਮਤਲਬ ਹੀ ਕੀ ਹੈ ਨੋਟ ਪੇਇੰਗ ਅਟੈਨਸ਼ਨ ਟੂ ਕਿ ਧਿਆਨ ਨਾ ਦਿਓ ਬੱਚੇ ਤੁਹਾਡੇ ਵੱਲ ਬਹੁਤ ਹੀ ਗੁੱਸੇ ਨਾਲ ਦੇਖਣਗੇ ਦੇ ਵਿਲ ਗਿਵ ਯੂ ਡਰਟੀ ਲੁੱਕਸ ਡਰਟੀ ਲੁੱਕਸ ਦਾ ਮਤਲਬ ਹੀ ਕੀ ਹੈ ਕਿ ਜਿਸ ਤਰ੍ਹਾਂ ਤੁਹਾਨੂੰ ਮਾਰ ਹੀ ਦੇਣਾ ਕਿਉਂਕਿ ਬੱਚਿਆਂ ਵਾਸਤੇ ਉਹ ਐਡਿਕਸ਼ਨ ਹੈ ਇੱਕ ਬੱਚਿਆਂ ਨੂੰ ਉਹਦੀ ਲੱਤ ਲੱਗੀ ਹੋਈ ਹੈ ਟੈਲੀਵਿਜ਼ਨ ਦੀ ਸੋ ਵੈਨ ਯੂ ਟੇਕ ਦੈਟ ਅਵੇ ਸੋ ਨਾਓ ਆਈ ਮੇਕ ਐਨ ਐ ਨਾਓ ਲੈਟ ਅਸ ਕੰਟੀਨਿਊ ਦਿਸ ਇਜ਼ ਮਾਈ ਲੈਕਚਰ ਨੰਬਰ 5 ਔਨ ਟੈਲੀਵਿਜ਼ਨ ਸੋ ਵੀਵਰ ਐਟ ਦਿਸ ਸੈਂਟੈਂਸ ignoring all the dirty looks the screams and yells the bites and kicks and children hitting you with sticks so fir oh ki kehnda hai ke television set le jao te ohde jagah bachcha aur ek bookshelf ਉਹਨਾਂ ਦੇ ਰੂਮ ਦੇ ਵਿੱਚ ਲਗਾ ਦਿਓ ਜਿਹਦੇ ਵਿੱਚ ਕਿ ਕਿਤਾਬਾਂ ਹੋਣ ਔਰ ਫਿਰ ਕੀ ਕਰੋ ਦੈਨ ਬੱਚੇ ਤੁਹਾਨੂੰ ਕੀ ਕਰਨਗੇ ਵੈਨ ਯੂ ਡੂ ਦਿਸ ਦੈਨ ਨੈਚੁਰਲੀ ਦ ਚਿਲਡਰਨ ਵਿਲ ਬੀ ਵੈਰੀ ਐਂਗਰੀ ਐਂਡ ਦੇ ਵਿਲ ਲਾਈਕ ਟੂ ਦੇ ਵਿਲ ਗਿਵ ਯੂ ਵੈਰੀ ਡਰਟੀ ਲੁੱਕਸ ਬਹੁਤ ਗੁੱਸੇ ਨਾਲ ਦੇਖਣਗੇ ਇਗਨੋਰਿੰਗ ਆਲ ਦ ਡਰਟੀ ਲੁੱਕਸ ਬਟ ਡੂ ਨਾਟ ਪੇ ਐਨੀ ਅਟੈਨਸ਼ਨ ਟੂ ਦ ਲੁੱਕਸ ਦੈਟ ਦੇ ਗਿਵ ਯੂ ਦ ਸਕਰੀਮਸ ਐਂਡ ਯੈਲਸ ਚੀਕਾਂ ਮਾਰਨਗੇ ਉਹ ਯੈਲ ਕਰਨਗੇ ਦ ਬਾਈਟਸ ਹੋ ਸਕਦਾ ਤੁਹਾਨੂੰ ਉਹ ਬਾਈਟ ਕਰਨ ਦੰਦੀ ਮਾਰਨ ਕਿਕਸ ਹੋ ਸਕਦਾ ਤੁਹਾਨੂੰ ਉਹ ਠੁੱਡੇ ਮਾਰਨ ਐਂਡ ਚਿਲਡਰਨ ਹਿਟਿੰਗ ਯੂ ਵਿਦ ਸਟਿਕਸ ਔਰ ਇਹ ਵੀ ਹੋ ਸਕਦਾ ਕਿ ਉਹ ਸੋਟੀਆਂ ਨਾਲ ਤੁਹਾਨੂੰ ਕੁੱਟਣ ਆਉਣ ਬਟ ਯੂ ਡੂ ਨਾਟ ਪੇ ਐਨੀ ਅਟੈਨਸ਼ਨ ਟੂ ਦੈਟ ਫੀਅਰ ਨਾਟ ਬਿਕੋਜ਼ ਵੀ ਪ੍ਰੋਮਿਸ ਯੂ ਦੈਟ ਇਨ ਅਬਾਊਟ ਅ ਵੀਕ ਔਰ ਟੂ ਸੋ ਕੀ ਕਹਿੰਦਾ ਕਿ ਬੱਚਿਆਂ ਦੇ ਇਸ ਬਿਹੇਵੀਅਰ ਤੋਂ ਬਿਲਕੁਲ ਵੀ ਡਰਿਓ ਨਾ ਕਿ ਤੁਹਾਡੇ ਨਾਲ ਬਹੁਤ ਨਾਰਾਜ਼ ਹੈ ਪਤਾ ਨਹੀਂ ਕੀ ਹੋ ਗਿਆ ਡੂ ਨਾਟ ਬੀ ਅਫਰੇਡ ਬਿਕੋਜ਼ ਵੀ ਪ੍ਰੋਮਿਸ ਯੂ ਕਹਿੰਦਾ ਕਿ ਅਸੀਂ ਤੁਹਾਨੂੰ ਪ੍ਰੋਮਿਸ ਕਰਦੇ ਹਾਂ ਪੇਰੈਂਟਸ ਨੂੰ ਦੈਟ ਇਨ ਅਬਾਊਟ ਅ ਵੀਕ ਔਰ ਟੂ ਆਫ ਹੈਵਿੰਗ ਨਥਿੰਗ ਐਲਸ ਟੂ ਡੂ ਕਿ ਇੱਕ ਹਫ਼ਤੇ ਜਾਂ ਦੋ ਹਫ਼ਤੇ ਦੇ ਵਿੱਚ ਜਦੋਂ ਬੱਚਿਆਂ ਕੋਲ ਹੋਰ ਕੁਛ ਨਹੀਂ ਹੋਊਗਾ ਕਰਨ ਵਾਸਤੇ ਤਾਂ ਫਿਰ ਉਹ ਕੀ ਕਰਨਗੇ ਦੇ ਵਿਲ ਨਾਓ ਬਿਗਿਨ ਟੂ ਫੀਲ ਦ ਨੀਡ ਆਫ ਹੈਵਿੰਗ ਸਮਥਿੰਗ ਟੂ ਰੀਡ ਫਿਰ ਉਹਨਾਂ ਨੂੰ ਲੱਗਣ ਲੱਗ ਪਊਗਾ ਕਿ ਜਦੋਂ ਹੋਰ ਕੁਛ ਨਹੀਂ ਹੈ ਉਹਨਾਂ ਕੋਲ ਆਪਣੇ ਮਨ ਪਰਚਾਵੇ ਦਾ ਸਾਧਨ ਫਿਰ ਉਹ ਆਸ ਪਾਸ ਦੇਖਣਗੇ ਅਤੇ ਉਹਨਾਂ ਨੂੰ ਕੀ ਲੱਗੂਗਾ ਵੀ ਚਲੋ ਫਿਰ ਕੁਛ ਪੜ੍ਹ ਹੀ ਲੈਂਦੇ ਹਾਂ ਐਂਡ ਵੰਸ ਦੇ ਸਟਾਰਟ ਔਰ ਬਸ ਇੱਕ ਵਾਰੀ ਸ਼ੁਰੂ ਕਰਨ ਦੀ ਦੇਰ ਹੈ ਉਹਨਾਂ ਨੂੰ ਕਿਤਾਬਾਂ 'ਤੇ ਉਹ ਬੋਏ ਮੀਨਸ ਕਿ ਫਿਰ ਦੇਖਣ ਵਾਲੀ ਗੱਲ ਹੋਣੀ ਹੈ ਫਿਰ ਤਾਂ ਕਮਾਲ ਹੋ ਜਾਣੀ ਹੈ ਬੱਚਿਆਂ ਨੂੰ ਕਿਤਾਬਾਂ ਇੰਨੀਆਂ ਜ਼ਿਆਦਾ ਪਸੰਦ ਆ ਜਾਣੀਆਂ ਯੂ ਵਾਚ ਦ ਸਲੋਲੀ ਗਰੋਇੰਗ ਜੋਏ ਸੋ ਕਹਿੰਦਾ ਤੁਸੀਂ ਫਿਰ ਖੁਸ਼ੀ ਦੇ ਨਾਲ ਕੀ ਦੇਖੋਗੇ ਉਹਨਾਂ ਦੀ ਜੋਏ ਨੂੰ ਉਹਨਾਂ ਦੀ ਖੁਸ਼ੀ ਨੂੰ ਦੇਖੋਗੇ ਜਿਹੜੀ ਕਿ ਹੌਲੀ ਹੌਲੀ ਉਹਨਾਂ ਦੇ ਵਿੱਚ ਆਏਗੀ ਖੁਸ਼ੀ ਜਦੋਂ ਕਿਤਾਬਾਂ ਨੂੰ ਇੰਜੋਏ ਕਰਨਾ ਸਿੱਖ ਜਾਣਗੇ ਦੈਟ ਯੂ ਵਾਚ ਦ ਸਲੋਲੀ ਗਰੋਇੰਗ ਜੋਏ ਦੈਟ ਫਿਲਸ ਦੇਅਰ ਹਾਰਟਸ ਕਿ ਉਹਨਾਂ ਦੇ ਦਿਲ ਜਦੋਂ ਖੁਸ਼ੀ ਨਾਲ ਭਰ ਜਾਣਗੇ ਦੇ ਵਿਲ ਗਰੋ ਸੋ ਕੀਨ ਐਂਡ ਦੇ ਵਿਲ ਗਰੋ ਸੋ ਈਗਰ ਇੰਨੇ ਉਤਸੁਕ ਹੋਣਗੇ ਹੋਰ ਕਿਤਾਬਾਂ ਪੜ੍ਹਨ ਵਾਸਤੇ ਦੇ ਵਿਲ ਵੰਡਰ ਵਟ ਦੇ ਹੈਡ ਐਵਰ ਸੀਨ ਇਨ ਦੈਟ ਰਿਡੀਕੁਲਸ ਮਸ਼ੀਨ ਐਂਡ ਦੇ ਵਿਲ ਰੀਅਲੀ ਵੰਡਰ ਔਰ ਉਹ ਸੋਚਣ ਲੱਗ ਪੈਣਗੇ ਕਿ ਉਹਨਾਂ ਨੇ ਇਹ ਜਿਹੜੀ ਅਜੀਬੋ ਗਰੀਬ ਅਜੀਬ ਜਿਹੀ ਮਸ਼ੀਨ ਹੈ ਇਹਦੇ ਵਿੱਚ ਟੈਲੀਵਿਜ਼ਨ ਦੇ ਵਿੱਚ ਕਦੀ ਦੇਖਿਆ ਹੀ ਕੀ ਸੀਗਾ ਜਿਹੜਾ ਇੰਨੀ ਚੀਜ਼ ਪਸੰਦ ਆਈ ਸੀ ਦੈਟ ਨੋਜ਼ੀਏਟਿੰਗ ਫਾਊਲ ਅਨਕਲੀਨ ਰਿਪਲਸਿਵ ਟੈਲੀਵਿਜ਼ਨ ਸਕਰੀਨ ਸੋ ਉਸ ਵੇਲੇ ਉਹਨਾਂ ਨੂੰ ਫਿਰ ਕੀ ਲੱਗੂਗੀ ਜਿਹੜੀ ਟੈਲੀਵਿਜ਼ਨ ਸਕਰੀਨ ਹੈ ਉਹ ਕੀ ਲੱਗੂਗੀ ਉਹਨਾਂ ਨੂੰ ਨੋਜ਼ੀਏਟਿੰਗ ਮੀਨਸ ਜਿਹਦੇ ਨਾਲ ਕਿ ਯੂ ਫੀਲ ਸਿੱਕ ਜਿਸ ਤਰ੍ਹਾਂ ਕਿ ਜਦੋਂ ਯੂ ਫੀਲ ਲਾਈਕ ਵੋਮਿਟਿੰਗ ਦੈਟ ਇਜ਼ ਨੋਜ਼ੀਏਟਿੰਗ ਸੋ ਉਹਨਾਂ ਨੂੰ ਸਕਰੀਨ ਦੇਖ ਕੇ ਕੀ ਲੱਗੂਗਾ ਕਿ ਦਿਸ ਇਜ਼ ਸਮਥਿੰਗ ਨੋਜ਼ੀਏਟਿੰਗ ਫਾਊਲ ਡਰਟੀ ਅਨਕਲੀਨ ਰਿਪਲਸਿਵ ਦਾ ਮਤਲਬ ਇਹ ਕੀ ਹੈ ਜਿਹਨੂੰ ਦੇਖ ਕੇ ਤੁਹਾਡਾ ਕੀ ਦਿਲ ਕਰੇ ਕਿ ਇਹ ਚੀਜ਼ ਨਜ਼ਰਾਂ ਤੋਂ ਦੂਰ ਹੋ ਜਾਵੇ ਵੈਰੀ ਰਿਪਲਸਿਵ
ਉਹਨਾਂ ਨੂੰ ਲੱਗੂਗਾ ਕਿ ਕੀ ਚੀਜ਼ ਸੀਗੀ ਇਹ ਸਕਰੀਨ ਕਿੰਨੀ ਰਿਪਲਸਿਵ ਹੈ ਨੋਜ਼ੀਏਟਿੰਗ ਹੈ ਜਿਹਨੂੰ ਅਸੀਂ ਕੀ ਦੇਖ ਰਹੇ ਸੀ ਇਹਦੇ ਵਿੱਚ ਐਂਡ ਲੇਟਰ ਈਚ ਐਂਡ ਐਵਰੀ ਕਿਡ ਵਿਲ ਲਵ ਯੂ ਮੋਰ ਫੋਰ ਵੋਟ ਯੂ ਡਿਡ ਔਰ ਜਦੋਂ ਇਹ ਬੱਚੇ ਰੀਡਿੰਗ 'ਚੋਂ ਇੰਨਾ ਕੁਛ ਹਾਸਿਲ ਕਰਨਗੇ ਫਿਰ ਉਹਨਾਂ ਨੂੰ ਬਾਅਦ 'ਚ ਕੁਛ ਦੇਰ ਬਾਅਦ ਉਹਨਾਂ ਨੂੰ ਕੀ ਲੱਗੂਗਾ ਕਿ ਦੈਨ ਦੇ ਵਿਲ ਲਵ ਦੇਅਰ ਪੇਰੈਂਟਸ ਇਵਨ ਮੋਰ ਫੋਰ ਵੋਟ ਦਾ ਪੇਰੈਂਟਸ ਡਿਡ ਫੋਰ ਦੈਮ ਕਿ ਜੋ ਪੇਰੈਂਟਸ ਨੇ ਉਹਨਾਂ ਵਾਸਤੇ ਕੀਤਾ ਉਹ ਉਹਨਾਂ ਨੂੰ ਹੋਰ ਵੀ ਅੱਛਾ ਲੱਗੇਗਾ ਐਂਡ ਦੇ ਵਿਲ ਰੀਅਲੀ ਲਵ ਦੇਅਰ ਪੇਰੈਂਟਸ ਮੋਰ ਐਂਡ ਮੋਰ ਸੋ ਆਈ ਹੋਪ ਯੂ ਵਿਲ ਬੀ ਏਬਲ ਟੂ ਡੂ ਦਾ ਕੁਐਸਚਨਸ ਨਾਓ ਸੋ ਇਫ ਐਨੀਥਿੰਗ ਇਜ਼ ਨੋਟ ਕਲੀਅਰ ਪਲੀਜ਼ ਡੂ ਨੋਟ ਹੈਸੀਟੇਟ ਟੂ ਆਸਕ ਮੀ ਦੇਰ ਇਜ਼ ਵਨ ਕੁਐਸਚਨ ਇਟ ਇਜ਼ ਐਟ ਪੇਜ ਨੰਬਰ 189 ਹਾਓ ਵਿਲ ਦਾ ਸਿਚੁਏਸ਼ਨ ਟੋਪ 'ਤੇ ਇਹ ਦੇਖੋ ਹਾਓ ਵਿਲ ਦਾ ਸਿਚੁਏਸ਼ਨ ਗ੍ਰੈਜੂਅਲੀ ਚੇਂਜ ਸੋ ਇਹਦੇ ਵਿੱਚ ਹੁਣ ਇੱਕ ਵਰਡ ਬਹੁਤ ਇੰਪੋਰਟੈਂਟ ਹੈ ਦੈਟ ਇਜ਼ ਗ੍ਰੈਜੂਅਲੀ ਗ੍ਰੈਜੂਅਲੀ ਦਾ ਮਤਲਬ ਕੀ ਹੁੰਦਾ ਹੈ ਸਲੋਲੀ ਬਟ ਸ਼ਿਓਰਲੀ ਕਿ ਰਾਤੋ ਰਾਤ ਜਿਹੜੀ ਚੇਂਜ ਨਹੀਂ ਆਉਂਦੀ ਉਹਨੂੰ ਆਪਾਂ ਕੀ ਕਹਿੰਦੇ ਗ੍ਰੈਜੂਅਲੀ ਫੋਰ ਇਗਜ਼ਾਮਪਲ ਹੁਣ ਜਿਹੜਾ ਬੱਚਿਆਂ ਦਾ ਟੈਲੀਵਿਜ਼ਨ ਦੇ ਪ੍ਰਤੀ ਲਗਾਵ ਹੈ ਉਹ ਰਾਤੋ ਰਾਤ ਨਹੀਂ ਖਤਮ ਹੋਊਗਾ ਇਟ ਵਿਲ ਚੇਂਜ ਗ੍ਰੈਜੂਅਲੀ ਗ੍ਰੈਜੂਅਲੀ ਮੀਨਸ ਹੌਲੀ ਹੌਲੀ ਉਹਨਾਂ ਦਾ ਟੈਲੀਵਿਜ਼ਨ ਵੱਲ ਜਿਹੜਾ ਉਹਨਾਂ ਦਾ ਐਟੀਟਿਊਡ ਹੈ ਉਹ ਬਦਲੇਗਾ ਔਰ ਉਹਨਾਂ ਦਾ ਜਿਹੜੀ ਅਟੈਚਮੈਂਟ ਹੈ ਟੈਲੀਵਿਜ਼ਨ ਦੇ ਨਾਲ ਇਟ ਵਿਲ ਚੇਂਜ ਗ੍ਰੈਜੂਅਲੀ ਕਿ ਜਦੋਂ ਕਿਤਾਬਾਂ ਜਦੋਂ ਪੜ੍ਹਨੀਆਂ ਸ਼ੁਰੂ ਕਰਨਗੇ ਤਾਂ ਇਹ ਜ਼ਰੂਰੀ ਨਹੀਂ ਹੈ ਵੀ ਪਹਿਲੇ ਦਿਨ ਹੀ ਉਹਨਾਂ ਨੂੰ ਕਿਤਾਬਾਂ ਇੰਨੀਆਂ ਪਸੰਦ ਆ ਜਾਣਗੀਆਂ ਐਂਡ ਦੇ ਵਿਲ ਸਟਾਰਟ ਲਵਿੰਗ ਬੁੱਕਸ ਐਂਡ ਦੇ ਵਿਲ ਸਟਾਰਟ ਹਿਟਿੰਗ ਟੈਲੀਵਿਜ਼ਨ ਇਹ ਵਾਲੀ ਜਿਹੜੀ ਚੇਂਜ ਹੈ ਇਟ ਵਿਲ ਕਮ ਗ੍ਰੈਜੂਅਲੀ ਹੌਲੀ ਹੌਲੀ ਆਏਗੀ ਸੋ ਇਹਦੇ ਵਿੱਚ ਤੁਸੀਂ ਇਹੀ ਦੱਸੋਗੇ ਕਿ ਫਿਰ ਬੱਚਿਆਂ ਦਾ ਪੜ੍ਹਨ ਵੱਲ ਉਹਨਾਂ ਦਾ ਮਨ ਬਣੇਗਾ ਅਤੇ ਉਹ ਜਿਹੜੀ ਸਿਚੁਏਸ਼ਨ ਹੈ ਉਹ ਗ੍ਰੈਜੂਅਲੀ ਚੇਂਜ ਹੋਊਗੀ ਸੋ ਤੁਸੀਂ ਦੇਖੋ ਇਹਨੂੰ ਔਰ ਨਾਲ ਨਾਲ ਯਾਦ ਕਰ ਲਓ ਨੈਚੁਰਲੀ ਨੋ ਟਾਈਮ ਇਜ਼ ਲੈਫਟ